हेलो स्टूडेंट्स, वेलकम बैक टू माय चैनल क्रिएटिव क्लासेस। आज बचे अपना चैप्टर्स ग्लास ऑफ मिल्क क्लास 7th एंड पीएससी भी बोर्ड दे ली है। तुसी चैनल सब्सक्राइब करो एंड लेटेस्ट अपलोड्स लई तुसी बेल आइकन नू प्रेस करो। दैन आप पहला की करांगे, ट्रांसलेशन करांगे सारे चैप्टर्स की। दैन आप एक्टिविटीज़ जो थोड़े बैक एक्सरसाइज दितिया हुई हैं दैन आप ओवलियाँ करांगे, ठीक है। सो तुसी फर्स्ट स्लाइड ओपन करनी है, चैप्टर 4th है ग्लास ऑफ मिल्क। देखो पहला सीन वाइज है ना ये चैप्टर, आपां नूं पता है वी जिवें आपां पंजाबी दे विच इकांगी बोलदे हैं, है ना, ओह वाला सिस्टम। तुहानूं लिंक डिस्क्रिप्शन बॉक्स देखो, चलो सीन इहदे विच दित्ते हुए आ, सीन तुसीं फर्स्ट पहला रीड करना है। टाइम दिता हुआ आफ्टरनून, मतलब जदों ये जिहड़ी स्टोरी है वह अपने कोल है ना चल रही है, तो फिर अपने कोल जिहड़ा टाइम है वह की है, दोपहर का टाइम है। ओके, जिहड़ी लोकेशन तुहानूं दित्ती हुई है ब्लैकपूल, अ स्मॉल टाउन इन इंग्लैंड। ब्लैकपूल की है, उतों के एक कस्बे का नाम है इंग्लैंड दे विच, ठीक है। करैक्टर्स केड़े है, दो करैक्टर्स ने तुहाडे कोल इहदे विच, अ बॉय एंड अ लेडी, ठीक है। एक बॉय है इहदे विच ते एक लेडी है तुहाडे कोल, एक मतलब एक मुंडा तुसीं कह सकदे हो, एक औरत है, ठीक है। जो बॉय का नाम है दैट इज़ हॉवर्ड कैली, जिहड़ा बॉय का नाम है, एंड एनीटा की है लेडी का नाम है, ठीक है। सीन फर्स्ट आप रीड करते हैं पहला। अ स्मॉल एंड अ नैरो स्ट्रीट, मतलब बहुत छोटी ते भीड़ी जी गली। आफ्टरनून टाइम, दोपहर का टाइम सी। अ स्मॉल बॉय सेलिंग थिंग्स फ्रॉम डोर टू डोर। डोर टू डोर की चीज़ होंगी है, जिदा अपने गलिया के बच्चे है ना वेचन आते हैं, उन्होंने बोलते हैं डोर टू डोर। जिहड़ा छोटा बच्चा सी वह चीज़ा वेच रहा सी घर घर, ठीक है, हरेक दे मतलब घर आके की सी वह चीज़ा अपन सैल कर रहा सी। बॉय की कहता टू हिमसैल्फ, जिहड़ा वह बॉय सी वह अपने आप को की गल बोल रहा है, आई मस्ट सैल टू मोर बुक्स, वह कहता भी मैं दो होर बुक्स वेच सकता। हाउ विल आई गिव माई स्कूल फी, वह कहता भी मैं अपनी स्कूल की फीस किवें देंगा। इफ आई डू नॉट सैल दीज बुक्स, भी जे मैं इन्हों बुक्स ना वेचागा तो फिर मैं अपनी स्कूल की फीस कितों देंगा, ठीक है। बट इट इज़ अ हॉट आफ्टरनून, उस मतलब उस दोपहर की सी बहुत ज़्यादा गर्मी सी। आई एम सो हंगरी एंड थ्रस्टी, वो की कहता भी मैं बहुत ज़्यादा भुख लगी है। हंगरी हों भुख लगना, थ्रस्टी हों प्यास लगना, ठीक है। उन्होंने बहुत सारी भुख एंड प्यास भी लगी सी। आई थिंक, वो कहता भी मैं सोचा, आई मस्ट आस्क फॉर सम वॉटर फ्रॉम द नैक्सट हाउस, मतलब उन्हें सोचा भी मैं जोड़ा अगला घर आऊगा वो तो की है कुछ थोड़ा बहुत पानी मंग लव, है ना। दैन द बॉय रिंग्स द बैल, जोड़ा फिर वो लड़का से उन्हें की किया, डोर बैल बजाई उस घर की। अ लेडी ओपनस द डोर, कोई औरत सी उस घर रही, उन्हें की सी गेट खोलिया, ठीक है। बॉय टायर्ड एंड हंगरी, जिहड़ा वह बॉय सी वह बहुत ज़्यादा थकिया होया ते भुखा लग रहा सी। वह कहिंदा गुड आफ्टरनून मैम, उहनू कहिंदा मतलब लेडी नू उहने विश कीता है ना पहला गुड आफ्टरनून, वह कहिंदा लेडी बाद विच पोलाइटली, पोलाइटली दा मतलब हुंदा निम्रता नाल, है ना, वह बोली उहदे वल। दैन वह की कहिंदी गुड आफ्टरनून, उन्हें की किया, उन्हें उन्होंने विश किया, है ना, डू यू वॉन्ट समथिंग, उन्होंने कहती भी तैनू कुछ चाहिए, मतलब उन्हें उन्होंने पूछा, है ना। बॉय की सी बाद विच अपनी इंट्रो दिंदा, बॉय की कहता माई नेम इज़ हॉवर्ड, हॉवर्ड कैली, वो कहता भी मेरा नाम हॉवर्ड है, हॉवर्ड कैली है टोटल। आई एम सैलिंग दीज बुक्स, तो मैं जड़ियाँ बुक्स है वो वेच रहे हैं, ठीक है। विल यू बाय वन ऑफ माई बुक्स, उन्होंने पूछ रहे भी की तू मेरिया इन्होंने बुक्स के कुछ ना कुछ खरीदेंगी। लेडी यू आर वेरी स्मॉल, वो लेडी उन्होंने कहती भी तू बहुत ज़्यादा छोटा है, छोटा बच्चा है, यू शुड बी इन स्कूल एंड नॉट सैलिंग थिंग्स, उन्होंने कहती भी तेनों स्कूल दे विच होना चाहिए ना कि तेनों चीज़ा वेचनिया चाहिए, ठीक है। बॉय जिहड़ा सी वह की कहता यस मैम, वो कहता भी हाँ जी मैम, आई नीड टू पे फॉर माई फी, वो कहता भी मैनू जेडे पैसे है वो अपनी फीस भरन लई चाहिए, ठीक है, भी मैं स्कूल की अपनी फी देनी है। फॉर दिस रीज़न आई गो डोर टू डोर, डोर टू सैल बुक्स, वो कहता भी मैं इस करके घर घर जाके जड़ा मैं बुक्स वेच रही, ठीक है। दैन उन्होंने की कहती, वो लेडी वो वाल मतलब बहुत ज़्यादा शौक हो के, है ना, बोली एंड आ हेस्टिंगली कैन आई गैट सम वाटर प्लीज़,
ਉਹਨੂੰ ਕੀ ਕਹਿੰਦਾ ਕਹਿੰਦਾ ਵੀ ਮੈਂ ਕੁਛ ਪਾਣੀ ਲੈ ਸਕਦਾ ਠੀਕ ਹੈ ਉਹਨੂੰ ਕਹਿੰਦੀ ਫਿਰ ਬਾਅਦ ਵਿੱਚ ਉਹਨੇ ਹੈ ਨਾ ਉਹ ਤੋਂ ਪਾਣੀ ਵਗੈਰਾ ਮੰਗਿਆ ਜੋ ਵੀ ਸੀਗਾ ਉਹਨਾਂ ਦਾ ਦੈਨ ਉਹਨੂੰ ਕੀ ਕਹਿੰਦਾ ਆ ਲੇਡੀ ਲੁੱਕ ਐਟ ਹਿਮ ਐਂਡ ਸੀਸ ਜਿਹੜੀ ਉਹ ਔਰਤ ਸੀ ਉਹਨੇ ਉਹਦੇ ਵੱਲ ਦੇਖਿਆ ਅਤੇ ਕਿਹਾ ਲੇਡੀ ਸ਼ੋਰ ਜਸਟ ਅ ਫਿਊ ਮਿੰਟਸ ਚਾਈਲਡ ਉਹ ਲੇਡੀ ਉਹਨੂੰ ਕਹਿੰਦੀ ਹਾਂ ਕਿਉਂ ਨਹੀਂ ਵਿਦ ਤੂੰ ਕੁਛ ਮਿੰਟਸ ਰੁਕ ਚਾਈਲਡ ਗੋਸ ਇਨਸਾਈਡ ਐਂਡ ਕਮਸ ਬੈਕ ਵਿਦ ਅ ਗਲਾਸ ਠੀਕ ਹੈ ਅਤੇ ਉਹ ਅੰਦਰ ਗਈ ਅਤੇ ਇੱਕ ਪਾਣੀ ਦੇ ਗਲਾਸ ਨਾਲ ਕੀ ਸੀ ਉਹ ਵਾਪਸ ਆ ਗਈ ਹੇਅਰ ਯੂ ਆਰ ਹੇਅਰ ਸਮ ਮਿਲਕ ਉਹਨੂੰ ਕਹਿੰਦੀ ਵੀ ਇਹ ਥੋੜ੍ਹਾ ਜਿਹਾ ਦੁੱਧ ਹੈ ਯੂ ਆਰ ਸੋ ਵੀਕ ਉਹ ਕਹਿੰਦੀ ਵੀ ਮੈਨੂੰ ਤੂੰ ਬਹੁਤ ਜ਼ਿਆਦਾ ਕਮਜ਼ੋਰ ਲੱਗ ਰਹੇ ਹੈ ਇਟ ਐਪੀਅਰਸ ਦੈਟ ਯੂ ਹੈਵਨਟ ਈਟਨ ਫੋਰ ਡੇਜ਼ ਉਹਨੂੰ ਕਹਿੰਦੀ ਵੀ ਇੱਦਾਂ ਲੱਗਦਾ ਜਿਵੇਂ ਤੂੰ ਕੁਛ ਦਿਨਾਂ ਤੋਂ ਕੁਛ ਵੀ ਨਹੀਂ ਖਾਧਾ ਹੋਇਆ ਠੀਕ ਹੈ ਬੋਆਏ ਟੇਕਿੰਗ ਗਲਾਸ ਫਰੋਮ ਦਾ ਲੇਡੀ ਐਂਡ ਡਰਿੰਕਿੰਗ ਇਟ ਜਿਹੜਾ ਬੋਆਏ ਸੀ ਉਹ ਕੀ ਸੀ ਗਲਾਸ ਉਹਨੇ ਲੇਡੀ ਤੋਂ ਪਕੜਿਆ ਐਂਡ ਉਹ ਪੀਣ ਲੱਗ ਪਿਆ ਥੈਂਕ ਯੂ ਸੋ ਮੱਚ ਮੈਮ ਉਹਨੂੰ ਕਹਿੰਦਾ ਵੀ ਥੈਂਕ ਯੂ ਵੈਰੀ ਮੱਚ ਠੀਕ ਹੈ ਯੂ ਆਰ ਵੈਰੀ ਕਾਇੰਡ ਉਹਨੂੰ ਕਹਿੰਦਾ ਵੀ ਤੂੰ ਬਹੁਤ ਜ਼ਿਆਦਾ ਦਿਆਲੂ ਹੈ ਹਾਓ ਮੱਚ ਡੂ ਆਈ ਓ ਯੂ ਫੋਰ ਅ ਮਿਲਕ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਮਿਲਕ ਲਈ ਕਿੰਨੇ ਪੈਸੇ ਪੇ ਕਰਾਂ ਹੈ ਨਾ ਲੇਡੀ ਸਪੀਕਿੰਗ ਵਾਰਮਲੀ ਉਹਨੂੰ ਹੌਲੀ ਕੁ ਦਿਨੇ ਮਤਲਬ ਬੋਲਦੀ ਹੈ ਨਥਿੰਗ ਉਹ ਕਹਿੰਦੀ ਕੁਛ ਵੀ ਨਹੀਂ ਯੂ ਓ ਮੀ ਨਥਿੰਗ ਉਹ ਕਹਿੰਦੀ ਵੀ ਤੂੰ ਮੈਨੂੰ ਕੁਛ ਵੀ ਤੈਨੂੰ ਦੇਣ ਦੀ ਜ਼ਰੂਰਤ ਨਹੀਂ ਹੈਗੀ ਮਾਈ ਮਦਰ ਹੈਜ਼ ਟੋਟ ਮੀ ਨੋਟ ਟੂ ਅਸੈਪਟ ਪੇਮੈਂਟ ਫੋਰ ਡੀਡ ਆਫ ਕਾਇੰਡਨੈਸ ਉਹ ਲੇਡੀ ਉਹਨੂੰ ਕੀ ਕਹਿੰਦੀ ਵੀ ਮੇਰੀ ਮਦਰ ਨੇ ਮੈਨੂੰ ਇਹ ਸਿਖਾਇਆ ਵੀ ਜੇ ਆਪਾਂ ਕਿਸੇ ਨੂੰ ਦਿਆਲੂਤਾ ਵਾਲੀ ਭਾਵਨਾ ਨਾਲ ਕੁਛ ਵੀ ਦਿੰਦੇ ਹਾਂ ਤਾਂ ਆਪਾਂ ਉਹਨਾਂ ਤੋਂ ਪੈਸੇ ਨਹੀਂ ਲੈਂਦੇ ਠੀਕ ਹੈ ਐਂਡ ਲੈਟ ਮੀ ਬਾਏ ਅ ਬੁੱਕ ਫਰੋਮ ਯੂ ਉਹ ਕਹਿੰਦੀ ਵੀ ਮੈਨੂੰ ਕੁਛ ਨਾ ਕੁਛ ਬੁੱਕ ਤੇਰੇ ਤੋਂ ਖਰੀਦਣ ਦੇ ਠੀਕ ਹੈ ਹਾਓ ਮੱਚ ਡਜ਼ ਦਾ ਬੁੱਕ ਕੋਸਟ ਉਹਨੂੰ ਕਹਿੰਦੀ ਵੀ ਬੁੱਕ ਦੀ ਕੋਸਟ ਕਿੰਨੀ ਹੈ ਉਹਦੀ ਕੀਮਤ ਕਿੰਨੀ ਹੈ ਬੋਆਏ ਸਮਾਈਲਿੰਗ ਜਿਹੜਾ ਉਹ ਬੋਆਏ ਸੀ ਉਹ ਹੱਸ ਪੈਂਦਾ ਉਹਦੇ ਵੱਲ ਦੇਖ ਕੇ ਠੀਕ ਹੈ ਥੈਂਕ ਯੂ ਮੈਮ ਉਹਨੂੰ ਕਹਿੰਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆਈ ਵਿਲ ਆਲਵੇਜ਼ ਰਿਮੈਂਬਰ ਦਿਸ ਵੀ ਉਹ ਕਹਿੰਦਾ ਵੀ ਮੈਂ ਹਮੇਸ਼ਾ ਇਹ ਚੀਜ਼ ਯਾਦ ਰੱਖੂੰਗਾ ਹੈ ਨਾ ਦਾ ਬੁੱਕ ਇਜ਼ ਫੋਰ 4 pounds and 70 pence ਜਿਹੜਾ 4 pounds 70 pence ਇਹਦਾ ਇਹ ਮਤਲਬ ਹੈ ਜਿੱਦਾਂ ਆਪਾਂ ਕਹਿੰਦੇ ਹਾਂ ਨਾ 4 rupees ਕੁਛ ਪੈਸੇ ਉੱਦਾਂ ਕੀ ਹੈ 4 pounds 70 pence ਕੀ ਹੈ ਕੋਸਟ ਦਿੱਤੀ ਹੋਈ ਆਪਾਂ ਨੂੰ ਇਹਨਾਂ ਨੇ ਠੀਕ ਹੈ ਦਾ ਲੇਡੀ ਟੇਕਸ ਦਾ ਬੁੱਕ ਐਂਡ ਹੈਂਡਸ ਓਵਰ 5 pounds ਟੂ ਦਾ ਬੋਆਏ ਉਹਨੇ ਕੀ ਕੀਤਾ ਲੇਡੀ ਨੇ ਬੁੱਕ ਲੈ ਲਈ ਐਂਡ ਉਹਨੇ ਕੀ ਸੀ ਉਹ ਬੋਆਏ ਨੂੰ 5 pounds ਦੇ ਐਂਡ ਟੈਲਸ ਹਿਮ ਟੂ ਕੀਪ ਦਾ ਚੇਂਜ ਠੀਕ ਹੈ ਅਤੇ ਉਹਨੂੰ ਕੀ ਕਹਿੰਦੀ ਵੀ ਹਾਂ ਵੀ ਤੂੰ ਚੇਂਜ ਤੂੰ ਆਪਣੇ ਕੋਲ ਰੱਖ ਲਾ ਠੀਕ ਹੈ ਵੀ ਮੈਨੂੰ ਵਾਪਸ ਕਰਨ ਦੀ ਜ਼ਰੂਰਤ ਨਹੀਂ ਤੂੰ ਸਾਰੇ ਆਪਣੇ ਕੋਲ ਰੱਖ ਲਿਆ ਦਾ ਬੋਆਏ ਸਮਾਈਲਸ ਜਿਹੜਾ ਉਹ ਬੋਆਏ ਸੀ ਉਹ ਹੱਸਿਆ ਐਂਡ ਲੀਵਸ ਦਾ ਹਾਊਸ ਉਹਨੇ ਕੀ ਸੀ ਘਰ ਤੋਂ ਚਲਾ ਗਿਆ ਠੀਕ ਹੈ ਹੀ ਇਜ਼ ਹੈਪੀ ਐਂਡ ਫੀਲਸ ਸਟਰੋਂਗਰ ਉਹ ਕੀ ਸੀ ਉਹ ਬਹੁਤ ਜ਼ਿਆਦਾ ਖੁਸ਼ ਸੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਟਰੋਂਗ ਫੀਲ ਕਰ ਰਿਹਾ ਸੀ ਬਿਕੋਜ਼ ਉਹਨੇ ਉਹਨੂੰ ਗਲਾਸ ਆਫ ਮਿਲਕ ਦਿੱਤਾ ਸੀ ਠੀਕ ਹੈ ਦੈਨ ਜਿਹੜਾ ਸੀਨ 2 ਹੈ ਮੈਨੀ ਈਅਰਸ ਲੇਟਰ ਕੁਛ ਮਤਲਬ ਸਾਲਾਂ ਬਾਅਦ ਕੀ ਹੋਇਆ ਜਿਹੜਾ ਸੈਕਿੰਡ ਸੀਨ ਹੈ ਉਹਦੇ ਵਿੱਚ ਕੀ ਹੈ ਟਾਈਮ ਕੀ ਹੈ ਮੋਰਨਿੰਗ ਹੈ ਠੀਕ ਹੈ ਮੋਰਨਿੰਗ ਟਾਈਮ ਦੀ ਗੱਲ ਹੈ ਲੋਕੇਸ਼ਨ ਕੀ ਆ ਬਿਗ ਸਿਟੀ ਹੋਸਪਿਟਲ ਬਹੁਤ ਜ਼ਿਆਦਾ ਵੱਡਾ ਸਿਟੀ ਹੋਸਪਿਟਲ ਹੈ ਠੀਕ ਹੈ ਦੋ ਕਰੈਕਟਰਸ ਨੇ ਇਹਦੇ ਵਿੱਚ ਆਪਣੇ ਕੋਲ ਡਾਕਟਰ ਪੀਟਰ ਬਰਾਊਨ ਠੀਕ ਹੈ ਪੀਟਰ ਬਰਾਊਨ ਜਿਹੜਾ ਉਹ ਵੀ ਇੱਕ ਡਾਕਟਰ ਹੈ ਉੱਥੇ ਵਰਕ ਕਰ ਰਿਹਾ ਐਂਡ ਸੈਕਿੰਡ ਕੀ ਹੈ ਹਾਵਰਡ ਕੈਲੀ ਉਹੀ ਵਾਲਾ ਜਿਹੜਾ ਬੋਆਏ ਆਇਆ ਸੀਗਾ ਮੰਗਣ ਹੈ ਨਾ ਉਹ ਡਾਕਟਰ ਬਣ ਜਾਂਦਾ ਉਹ ਕੀ ਹੈ ਹਾਵਰਡ ਕੈਲੀ ਉਹ ਕੀ ਹੈ ਇੱਕ ਡਿਸਕਸ ਕੇਸ ਡਿਸਕਸ ਕਰ ਰਹੇ ਹੁੰਦੇ ਆ ਡਾਕਟਰ ਕੈਲੀ ਕੀ ਕਹਿੰਦਾ ਇਜ਼ ਇਟ ਅ ਡਿਫੀਕਲਟ ਕੇਸ ਡਾਕਟਰ ਬਰਾਊਨ ਉਹਨੂੰ ਕਹਿੰਦਾ ਵੀ ਕੀ ਇਹ ਬਹੁਤ ਜ਼ਿਆਦਾ ਔਖਾ ਕੇਸ ਹੈ ਡਾਕਟਰ ਬਰਾਊਨ ਉਹਨੂੰ ਪੁੱਛ ਰਿਹਾ ਹੈ ਨਾ ਡਾਕਟਰ ਬਰਾਊਨ ਕੀ ਕਹਿੰਦਾ ਉਹ ਕਹਿੰਦਾ ਵੀ ਯੈਸ ਇਟਸ ਕੰਪਲੀਕੇਟਡ ਕੰਪਲੀਕੇਟਡ ਦਾ ਮਤਲਬ ਹੁੰਦਾ ਗੁੰਝਲਦਾਰ ਠੀਕ ਹੈ ਜਿਹਨੂੰ ਆਪਾਂ ਜਲਦੀ ਜਲਦੀ ਸੋਲਵ ਨਹੀਂ ਕਰ ਸਕਦੇ ਯੈਸ ਇਟਸ ਕੰਪਲੀਕੇਟਡ ਵੀ ਹੈਵ ਨੋਟ ਯੈਟ ਬੀਨ ਏਬਲ ਟੂ ਡਾਇਗਨੋਸ ਦਾ ਪ੍ਰੋਬਲਮ ਡਾਇਗਨੋਸ ਹੁੰਦਾ ਨਿਰੀਖਣ ਕਰਨਾ ਠੀਕ ਹੈ ਉਹ ਕਹਿੰਦਾ ਵੀ ਆਪਾਂ ਹੁਣ ਤੱਕ ਕੋਈ ਵੀ ਇਹੋ ਜਿਹੀ ਪ੍ਰੋਬਲਮ ਦਾ ਨਿਰੀਖਣ ਨਹੀਂ ਕੀਤਾ ਮਤਲਬ ਆਪਾਂ ਉਹਨੂੰ ਚੰਗੀ ਤਰ੍ਹਾਂ ਦੇਖਿਆ ਨਹੀਂ ਠੀਕ ਹੈ ਡਾਕਟਰ ਕੈਲੀ ਕੀ ਕਹਿੰਦਾ ਕਮਿੰਗ ਨੀਅਰ ਡਾਕਟਰ ਬਰਾਊਨ ਉਹ ਡਾਕਟਰ ਬਰਾਊਨ ਦੇ ਨੇੜੇ ਜਾ ਕੇ ਕਹਿੰਦਾ ਹੂ ਇਜ਼ ਦਾ ਵਿਮੈਨ ਐਂਡ ਵੇਅਰ ਇਜ਼ ਹੀ ਫਰੋਮ ਉਹ ਉਹਨੂੰ ਕਹਿੰਦਾ ਵੀ ਇਹ ਔਰਤ ਕਿੱਥੋਂ ਆਈ ਹੈ ਠੀਕ ਹੈ ਕੌਣ ਹੈ ਅਤੇ ਕਿੱਥੋਂ ਆਈ ਹੈ ਐਂਡ ਹਾਊ ਡਿਡ ਸ਼ੀ ਬਿਕਮ ਸੋ ਇਲ ਅਤੇ ਇੰਨੀ ਜ਼ਿਆਦਾ ਬਿਮਾਰ ਕਿਵੇਂ ਹੋਈ ਹੈ ਇਹ ਡਾਕਟਰ ਬਰਾਊਨ ਜਿਹੜਾ ਸੀ ਉਹ ਡਾਕਟਰ ਕੈਲੀ ਵੱਲ ਦੇਖ ਕੇ ਕਹਿੰਦਾ ਹੀ ਇਜ਼ ਫਰੋਮ ਬਲੈਕਪੂਲ ਉਹਨੂੰ ਕਹਿੰਦਾ ਵੀ ਇਹ ਬਲੈਕਪੂਲ ਤੋਂ ਆਈ ਹੈ ਠੀਕ ਹੈ ਦ ਡਾਕਟਰਸ ਦੇਅਰ ਐਡਵਾਈਜ਼ਡ ਹਰ ਟੂ ਕਮ ਟੂ ਦਿਸ ਹੋਸਪਿਟਲ
ਵੀ ਉੱਥੇ ਉਹਨਾਂ ਨੇ ਡਾਕਟਰਸ ਨੇ ਉਹਨੂੰ ਇਹ ਐਡਵਾਈਸ ਕੀਤਾ ਸੀ, ਉਹਨੂੰ ਇਹ ਸਲਾਹ ਦਿੱਤੀ ਸੀ ਵੀ ਤੂੰ ਇਸ ਹਸਪੀਟਲ ਦੇ ਵਿੱਚ ਚਲੀ ਜਾ। ਐਜ਼ ਦੇ ਕੁਡ ਨਾਟ ਅੰਡਰਸਟੈਂਡ ਹਰ ਡਿਜ਼ੀਜ਼, ਬਿਕੋਜ਼ ਉੱਥੇ ਕੀ ਸੀ ਜਿੱਥੋਂ ਉਹਦਾ ਪਹਿਲਾਂ ਮਤਲਬ ਟ੍ਰੀਟਮੈਂਟ ਚੱਲ ਰਿਹਾ ਸੀ, ਉੱਥੋਂ ਉਹਨੂੰ ਕੁਛ ਵੀ ਜਿਹੜਾ ਅੰਡਰਸਟੈਂਡ ਨਹੀਂ ਸੀ ਹੋ ਰਿਹਾ, ਠੀਕ ਹੈ, ਓਲਡ ਡਿਜ਼ੀਜ਼ ਨੂੰ। ਇਟ ਸਟਾਰਟਡ ਵਿਦ ਫੂਡ ਪੋਇਜ਼ਨਿੰਗ। ਉਹ ਕੀ ਕਹਿੰਦਾ ਵੀ ਉਹਦੀ ਜਿਹੜੀ ਪ੍ਰੋਬਲਮ ਸੀ ਉਹ ਫੂਡ ਪੋਇਜ਼ਨਿੰਗ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਵੀ ਖਾਣੇ ਦੇ ਵਿੱਚ ਕੁਛ ਨਾ ਕੁਛ ਉਹਨੂੰ ਪ੍ਰੋਬਲਮ ਆ ਗਈ ਸੀ, ਹੈ ਨਾ, ਬਟ ਗੋਟ ਕੰਪਲੀਕੇਟਡ, ਅਤੇ ਬਹੁਤ ਜ਼ਿਆਦਾ ਕੰਪਲੀਕੇਟ ਹੋ ਗਈ ਸੀ ਉਹ ਚੀਜ਼। ਪਰਹੈਪਸ ਹਰ ਲੀਵਰ ਹੈਜ਼ ਗੋਟ ਇਫੈਕਟਡ। ਉਸ ਤੋਂ ਬਾਅਦ ਕੀ ਹੋ ਗਿਆ ਸੀ, ਉਹਦਾ ਜਿਹੜਾ ਲੀਵਰ ਸੀ ਉਹ ਦੈਨ ਖਰਾਬ ਹੋਣਾ ਸਟਾਰਟ ਹੋ ਗਿਆ ਸੀ, ਠੀਕ ਹੈ। ਡਾਕਟਰ ਕੈਲੀ, ਵਟ ਫਰੋਮ ਬਲੈਕਪੂਲ, ਉਹ ਕੀ ਸੀ, ਉਹ ਹਾਵਰਡ ਕੈਲੀ ਸੀ, ਉਹਨੇ ਕੀ ਸੀ ਜਦੋਂ ਉਹਨੇ ਬਲੈਕਪੂਲ ਦਾ ਨਾਮ ਲਿਆ, ਹੈ ਨਾ, ਉਹਨੂੰ ਉਹ ਚੀਜ਼ ਯਾਦ ਆ ਗਈ ਸੀ ਕਿ ਹਾਂ ਕਿ ਮੈਂ ਤਾਂ ਉਸਨੂੰ ਲੇਡੀ ਨੂੰ ਬੁੱਕਸ ਵੇਚੀਆਂ ਸੀ ਆਪਣੀਆਂ। ਉਹ ਕਹਿੰਦਾ ਕੀ ਬਲੈਕਪੂਲ ਤੋਂ, ਦੈਟਸ ਵੇਅਰ ਆਈ ਕਮ ਫਰੋਮ। ਉਹ ਕਹਿੰਦਾ ਵੀ ਉੱਥੋਂ ਹੀ ਮੈਂ ਹਾਂ, ਠੀਕ ਹੈ। ਵੇਅਰ ਇਜ਼ ਦ ਲੇਡੀ, ਉਹ ਉਹਨੂੰ ਕਹਿੰਦਾ ਵੀ ਉਹ ਲੇਡੀ ਕਿੱਥੇ ਆ। ਡਾਕਟਰ ਬਰਾਊਨ, ਦੇਅਰ ਸ਼ੀ ਇਜ਼, ਸ਼ੀ ਨੀਡਸ ਇਮੀਡੀਏਟ ਸਰਜਰੀ। ਉਹਨੂੰ ਕਹਿੰਦਾ ਵੀ ਇਹਨੂੰ ਬਹੁਤ ਜ਼ਿਆਦਾ ਜਲਦੀ ਸਰਜਰੀ ਦੀ ਜ਼ਰੂਰਤ ਹੈ, ਠੀਕ ਹੈ। ਆਈ ਡੋਂਟ ਥਿੰਕ ਵੀ ਕੈਨ ਡੂ ਮੱਚ ਇਨ ਦਿਸ ਕੇਸ ਈਵਨ ਆਫਟਰ ਸਰਜਰੀ। ਵੀ ਉਹ ਕੀ ਕਹਿੰਦਾ ਵੀ ਆਪਾਂ ਨੂੰ ਲੱਗਦਾ ਨਹੀਂ ਹੈਗਾ, ਕਹਿੰਦਾ ਮੈਨੂੰ ਵੀ ਆਪਾਂ ਇਸ ਸਰਜਰੀ ਦੇ ਬਾਅਦ ਵੀ ਇਹਨੂੰ ਚੰਗੀ ਤਰ੍ਹਾਂ ਸਹੀ ਕਰ ਸਕਦੇ ਹਾਂ, ਹੈ ਨਾ। ਡਾਕਟਰ ਕੈਲੀ ਕੀ ਸੀ, ਪੀਪਸ ਇਨ ਟੂ ਦਾ ਰੂਮ ਐਂਡ ਸੀਜ਼ ਦਾ ਸਲੀਪਿੰਗ ਵਿਮੈਨ ਸਮਾਈਲਸ। ਉਹ ਕੀ ਸੀ, ਉਹ ਰੂਮ ਦੇ ਵਿੱਚ ਗਿਆ ਅਤੇ ਉਹ ਦੇਖਿਆ ਉਹਨੇ ਵੀ ਉਹ ਜਿਹੜੀ ਵੋਮੈਨ ਸੀ ਉਹ ਮਤਲਬ ਆਰਾਮ ਕਰ ਰਹੀ ਸੀ। ਵੀ ਮਸਟ ਡੂ ਅਰ ਬੈਸਟ, ਉਹਨੇ ਉਹਨੂੰ ਕਿਹਾ ਵੀ ਅਸੀਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਾਂਗੇ ਐਂਡ ਆਈ ਵਿਲ ਡੂ ਮਾਈ ਬੈਸਟ ਟੂ ਸੇਵ ਹਰ। ਉਹਨੂੰ ਕੀ ਕਹਿੰਦਾ ਵੀ ਹਾਂ ਵੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਇਸ ਔਰਤ ਨੂੰ ਬਚਾਉਣ ਲਈ, ਠੀਕ ਹੈ। ਡਾਕਟਰ ਬਰਾਊਨ, ਸ਼ੋਰ ਡਾਕਟਰ, ਉਹਨੂੰ ਕਹਿੰਦਾ ਵੀ ਹਾਂ ਵੀ ਵਿਲ ਮੇਕ ਆਲ ਪੋਸੀਬਲ ਐਫਰਟਸ ਟੂ ਸੇਵ ਹਰ। ਉਹਨੂੰ ਕਹਿੰਦਾ ਵੀ ਹਾਂ ਵੀ ਅਸੀਂ ਪੂਰੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਬਚਾਉਣ ਲਈ। ਡੂ ਯੂ ਨੋ ਹਰ, ਉਹਨੂੰ ਕਹਿੰਦਾ ਵੀ ਤੂੰ ਕੀ ਇਹਨੂੰ ਜਾਣਦੇ। ਉਹਨੂੰ ਕਹਿੰਦਾ ਹਾਂ ਸ਼ਿਓਰ ਵੀ ਮੈਂ ਇਹਨੂੰ ਜਾਣਦਾ, ਠੀਕ ਹੈ। ਸੀਨ ਥ੍ਰੀ ਕੀ ਹੈ, ਲੋਕੇਸ਼ਨ ਅ ਰੂਮ ਇਨ ਅ ਹੋਸਪਿਟਲ, ਜਿਹੜਾ ਸੀ ਫਿਰ ਥਰਡ ਵਾਲੀ ਲੋਕੇਸ਼ਨ ਕੀ ਹੈ, ਹੋਸਪਿਟਲ ਦਾ ਰੂਮ ਹੈ, ਕਰੈਕਟਰਸ ਕਿਹੜੇ ਕਿਹੜੇ ਨੇ, ਉਹੀ ਲੇਡੀ ਹੈ, ਇੱਕ ਨਰਸ ਹੈ, ਅ ਮੈਨ ਫਰੋਮ ਬਿਲਸ ਡਿਪਾਰਟਮੈਂਟ, ਠੀਕ ਹੈ। ਜਿਹੜਾ ਕੋਈ ਪਰਸਨ ਸੀ ਉਹ ਬਿਲਸ ਡਿਪਾਰਟਮੈਂਟ ਤੋਂ ਸੀ ਜਿਹੜਾ ਮਤਲਬ ਪੇਮੈਂਟ ਵਗੈਰਾ ਕਲੈਕਟ ਕਰਦਾ ਸੀ, ਠੀਕ ਹੈ। ਦ ਨਰਸ ਪ੍ਰੀਪੇਅਰਸ ਟੂ ਗਿਵ ਮੈਡੀਸਨ ਟੂ ਦਾ ਲੇਡੀ, ਠੀਕ ਹੈ। ਉਹ ਜਿਹੜੀ ਨਰਸ ਸੀ ਉਹ ਕੀ ਸੀ, ਮੈਡੀਸਨਸ ਪ੍ਰੀਪੇਅਰ ਕਰ ਰਹੀ ਸੀ ਉਸ ਔਰਤ ਨੂੰ ਦੇਣ ਲਈ, ਬਿਕੋਜ਼ ਉਹਨਾਂ ਨੇ ਉਹਨਾਂ ਦੀ ਸਰਜਰੀ ਕਰਤੀ ਸੀ, ਹੈ ਨਾ, ਉਸ ਤੋਂ ਬਾਅਦ ਵਿੱਚ ਉਹਨੂੰ ਘਰ ਭੇਜਣਾ ਸੀ। ਦੈਨ ਜਿਹੜਾ ਮੈਨ ਸੀ ਉਹ ਬਿਲਿੰਗ ਡਿਪਾਰਟਮੈਂਟ ਤੋਂ ਗਿਵਿੰਗ ਸਮ ਪੇਪਰਸ ਟੂ ਨਰਸ, ਉਹਨੇ ਕੁਛ ਜਿਹੜੇ ਪੇਪਰ ਸੀ ਉਹ ਨਰਸ ਨੂੰ ਦਿੱਤੇ। ਇਜ਼ ਸ਼ੀ ਫੀਲਿੰਗ ਬੈਟਰ, ਉਹਨੂੰ ਪੁੱਛ ਰਿਹਾ ਵੀ ਕੀ ਉਹ ਅੱਗੇ ਨਾਲੋਂ ਬਿਹਤਰ ਫੀਲ ਕਰ ਰਹੀ ਹੈ, ਠੀਕ ਹੈ। ਸ਼ੀ ਇਜ਼ ਲੱਕੀ, ਉਹ ਕਹਿੰਦਾ ਵੀ ਉਹ ਬਹੁਤ ਜ਼ਿਆਦਾ ਖੁਸ਼ਕਿਸਮਤ ਹੈ ਦੈਟ ਡਾਕਟਰ ਹਾਵਰਡ ਕੈਲੀ ਹੈਂਡਲਡ ਹਰ ਕੇਸ। ਹੈਂਡਲਡ ਦਾ ਮਤਲਬ ਹੁੰਦਾ ਕਿ ਉਹਦੀ ਪੂਰੀ ਟੇਕ ਕੇਅਰ ਕਰ ਰਹੀ ਹੈ, ਠੀਕ ਹੈ। ਵੀ ਮਤਲਬ ਉਹ ਬਹੁਤ ਜ਼ਿਆਦਾ ਲੱਕੀ ਹੈ ਵੀ ਜਿਹੜਾ ਡਾਕਟਰ ਹਾਵਰਡ ਕੈਲੀ ਹੈ ਉਹਦੇ ਕੇਸ ਨੂੰ ਹੈਂਡਲ ਕਰ ਰਹੇ ਹੈ, ਠੀਕ ਹੈ। ਉਹਦੀ ਸਰਜਰੀ ਵਗੈਰਾ ਸਾਰੀ ਉਹਨੇ ਕੀਤੀ ਹੈ। ਉਹ ਕਹਿੰਦਾ ਵੀ ਦਿਸ ਇਜ਼ ਹਰ ਬਿੱਲ, ਉਹਨੂੰ ਕਹਿੰਦਾ ਵੀ ਇਹ ਉਹਦਾ ਬਿੱਲ ਹੈ, ਸ਼ੀ ਨੀਡਸ ਟੂ ਪੇ ਵਿਦ ਇਨ 2 ਡੇਜ਼। ਉਹਨੂੰ ਕੀ ਕਹਿੰਦਾ ਵੀ ਉਹਨੂੰ 2 ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈ ਪੇਮੈਂਟ ਕਰਨੀ ਪਊਗੀ, ਠੀਕ ਹੈ। ਸ਼ੋ ਹਰ ਦਾ ਬਿੱਲ, ਉਹਨੂੰ ਕਹਿੰਦਾ ਵੀ ਉਸ ਲੇਡੀ ਨੂੰ ਕੀ ਹੈ ਤੂੰ ਬਿੱਲ ਦਿਖਾ ਦੇ, ਉਹ ਨਰਸ ਨੂੰ ਬੋਲ ਰਿਹਾ, ਠੀਕ ਹੈ। ਨਰਸ ਟੇਕਿੰਗ ਦਾ ਬਿੱਲ ਫਰੋਮ ਦਾ ਮੈਨ, ਉਹਨੇ ਕੀ ਕੀਤਾ, ਉਹ ਬਿੱਲ ਜਿਹੜਾ ਸੀ ਉਹ ਮੈਨ ਤੋਂ, ਉਹਨੇ ਬਿੱਲ ਜਿਹੜਾ ਸੀਗਾ ਉਹ ਮੈਨ ਤੋਂ ਲੈ ਲਿਆ। ਹੇਅਰ ਇਜ਼ ਯੂਅਰ ਮੈਡੀਸਨ, ਉਹਨੂੰ ਕੀ ਕਹਿੰਦੀ ਵੀ ਹਾਂ ਵੀ ਮੈਡੀਸਨ ਤੋਂ ਵੀ ਇਹ ਵਾਲੀ ਤੁਹਾਡੀ ਮੈਡੀਸਨ ਹੈ ਐਂਡ ਯੂ ਆਰ ਰਾਈਟ ਸ਼ੀ ਇਜ਼ ਲੱਕੀ ਐਂਡ ਯੈਸ ਸ਼ੀ ਇਜ਼ ਮੱਚ ਬੈਟਰ ਐਂਡ ਹੈਲਦੀ ਆ, ਠੀਕ ਹੈ। ਜਦੋਂ ਉਹਨੇ ਨਰਸ ਨੇ ਉਹਨੂੰ ਦੇਖਿਆ ਵੀ ਉਹਨੇ ਦੇਖਿਆ ਵੀ ਉਹ ਬਹੁਤ ਜ਼ਿਆਦਾ ਰਿਕਵਰ ਕਰ ਰਹੀ ਹੈ, ਹੈ ਨਾ। ਦਿਸ ਇਜ਼ ਯੂਅਰ ਬਿੱਲ, ਉਹ ਨਰਸ ਉਹਨੂੰ ਕਹਿੰਦੀ ਵੀ ਆਹ ਤੁਹਾਡਾ ਬਿੱਲ ਹੈ, ਐਜ਼ ਪਰ ਦਾ ਹੋਸਪਿਟਲ ਰੂਲਸ ਯੂ ਨੀਡ ਟੂ ਪੇ ਦਾ ਬਿੱਲ ਇਨ 2 ਡੇਜ਼। ਉਹ ਕਹਿੰਦੀ ਵੀ ਹੋਸਪਿਟਲ ਦੇ ਰੂਲਸ ਦੇ ਅਕੋਰਡਿੰਗ ਜਿਹੜਾ ਇਹ ਬਿੱਲ ਹੈ ਤੁਹਾਨੂੰ 2 ਦਿਨਾਂ ਦੇ ਵਿੱਚ ਵਿੱਚ ਪੇ ਕਰਨਾ ਪਊਗਾ, ਠੀਕ ਹੈ। ਲੇਡੀ ਲੁਕਿੰਗ ਵਰਿਡ, ਲੇਡੀ ਕੀ ਸੀ, ਉਹ ਬਹੁਤ ਜ਼ਿਆਦਾ ਦੁਖੀ ਅਤੇ ਚਿੰਤਿਤ ਨਜ਼ਰ ਆ ਰਹੀ ਸੀ, ਠੀਕ ਹੈ। ਦਿਸ ਹੋਸਪਿਟਲ ਸੀਮਸ ਟੂ ਬੀ ਵੈਰੀ ਐਕਸਪੈਂਸਿਵ, ਉਹਨੂੰ ਕੀ ਕਹਿੰਦੀ ਵੀ ਇਹ ਜਿਹੜਾ ਹੋਸਪਿਟਲ ਆ ਉਹ ਬਹੁਤ ਜ਼ਿਆਦਾ ਮਹਿੰਗਾ ਹੈ, ਠੀਕ ਹੈ, ਐਕਸਪੈਂਸਿਵ ਹੁੰਦਾ ਮਹਿੰਗਾ। ਨਰਸ ਕੀ ਕਹਿੰਦੀ, ਯੈਸ ਮੈਡਮ ਇਟਸ ਮੋਸਟ ਐਕਸਪੈਂਸਿਵ ਹੋਸਪਿਟਲ ਇਨ ਲੰਡਨ। ਉਹਨੂੰ ਕਹਿੰਦੀ ਵੀ ਹਾਂਜੀ ਮੈਮ
ये जिहड़ा हॉस्पिटल है ये लंडन का सब तो ज़्यादा महंगा हॉस्पिटल है। लेडी लुक्स एट द बिल, उन्हें किसी बिल वल देखिया, इट विल टेक मी अ लाइफ टाइम टू पे द बिल। वो कहती भी मैं अपनी सारी जिंदगी लानी पेगी ये बिल पे करने लिए। ठीक है, इट इज साइंड बाय डॉक्टर हॉवर्ड कैली। वो की सी वो जिहड़ा बिल सी वो डॉक्टर हॉवर्ड कैली दे थ्रू साइन किया हुआ सी। देयर इज समथिंग रिटन ऑन इट, उन्हें की सी वो बिल दे उपर कुछ लिखा हुआ सी। नर्स, यस ही इज वेरी काइंड। वो नर्स उन्होंने लेडी नू बोलती है भी यस वो डॉक्टर है जिहड़ा वो बहुत ज़्यादा काइंड है। ही टुक स्पेशल केयर ऑफ यू, उन्होंने कहती भी उन्हें तेरी स्पेशल केयर की है डॉक्टर ने। ही इज़ फ्रॉम यूअर सिटी, उन्होंने कहती भी वो तेरे शहर तो है ब्लैकपूल तो। लेडी लुकिंग इंटरस्टिंग, उन्होंने की सी उन्होंने एक उम्मीद जागी है ना, रियली इज ही फ्रॉम ब्लैकपूल। उन्होंने कहती की सच्ची कि वो ब्लैकपूल तो है। नर्स टेक्स द बिल एंड लुक्स एट इट स्माइल्स। नर्स जिहड़ी सी वो बिल वल देखी, ओ श्योर समथिंग इज रिटन ऑन इट। वो नर्स उन्होंने की कहती भी हाँ ये तो कुछ लिखा होया। लेडी ओके लेट मी सी, वो लेडी उन्होंने कहती भी लियाओ मैनू देखण दियो है ना। उहदे उपर की लिखा होया सी, पेड इन फुल ईयर्स एगो विद ग्लास ऑफ मिल्क। उहदे उपर की लिखा सी भी ये बिल ऑलरेडी पे किया जा चुका है एक ग्लास ऑफ मिल्क दे नाल। ठीक है, डॉक्टर हॉवर्ड कैली, इतने तुहानू एक पिक नज़र आ रही होएगी, उहदे उपर लिखा होया पूरा कैंसल्ड। ठीक है, लेडी की सी गॉड ब्लैस हॉवर्ड, उन्होंने कहती भी रब तेनों बहुत ज़्यादा देवे, गॉड ब्लैस, आई एम वेरी हैप्पी। उन्होंने कहती भी मैं बहुत ज़्यादा खुश हैं, माई फेथ इन गॉड एंड गुडनेस ऑफ पीपल हैज़ बिकम स्ट्रोंगर टूडे। उन्होंने कहती भी मेरा परमात्मा ते विश्वास ते जिहड़ी लोकां दी जिहड़ी गुडनेस है मतलब चंगियाई है वो की है वो बहुत ज़्यादा स्ट्रोंग होगी, बहुत ज़्यादा ताकतवर होगी अज। ठीक है, थैंक यू वेरी मच, तुसी इस चैप्टर नू चंगी तरह समझना। हुण आपां नैक्सट इहदी एक्टिविटी करवाऊंगी मैं तुहानू। ठीक है, 5 to अप द एंड सारियां एक्टिविटीज़ आपां करांगे। सो थैंक यू वेरी मच, गॉड ब्लैस यू।